ਦੀਵਾਲੀ ਅੱਜ ਮਨਾਈ ਜਾ ਰਹੀ ਹੈ ਦੇਸ਼ ਦੁਨੀਆ ਦੇ ਵਿੱਚ ਦੀਵਾਲੀ ਮਨਾਈ ਜਾ ਰਹੀ ਹੈ ਆਪਾਂ ਵੀ ਮਨਾ ਰਹੇ ਹਾਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਕਸਬਿਆਂ ਦੇ ਵਿੱਚ ਕੋਈ ਕਲੱਬਾਂ 'ਚ ਜਾ ਕੇ ਦੀਵਾਲੀ ਮਨਾ ਰਿਹਾ ਕੋਈ ਆਪਣੇ ਦੋਸਤਾਂ ਦੇ ਨਾਲ ਇਕੱਠੇ ਹੋ ਕੇ ਦੀਵਾਲੀਆਂ ਮਨਾ ਰਹੇ ਨੇ ਸ਼ਰਾਬਾਂ ਕਬਾਬਾਂ ਦੇ ਦੌਰ ਚੱਲ ਰਹੇ ਨੇ ਬੜੀਆਂ ਖੁਸ਼ੀਆਂ ਮਨਾਉਂਦੇ ਨੇ ਇੱਕ ਐਸੇ ਲੋਕ ਨੇ ਜਿਨ੍ਹਾਂ ਦੀ ਕੋਈ ਸਾਰ ਲੈਣ ਵਾਲਾ ਨਹੀਂ ਝੁੱਗੀਆਂ ਝੌਂਪੜੀਆਂ 'ਚ ਬੈਠੇ ਨੇ ਮੈਲੀ ਕੁਚੈਲੀ ਕਿਰਿਆ ਕੋਈ ਅਨਾਥ ਆਸ਼ਰਮਾਂ 'ਚ ਬੈਠੇ ਨੇ ਕੋਈ ਕੁਸ਼ਟ ਆਸ਼ਰਮਾਂ 'ਚ ਬੈਠੇ ਨੇ ਉਡੀਕ ਕਰਦੇ ਨੇ ਕਿ ਵੀ ਸਾਡਾ ਆ ਜਾਵੇ ਕੋਈ ਅਸੀਂ ਵੀ ਦੀਵਾਲੀ ਮਨਾ ਲਈ ਉਹਦੇ ਨਾਲ ਕੋਲੇ ਕੋਈ ਪੈਸਾ ਨਹੀਂ ਜੋ ਕੁਛ ਮਿਲ ਗਿਆ ਮੰਗਤੋਂ ਕੇ ਮੰਗਤੇ ਵਿਚਾਰੇ ਫਿਰਦੇ ਨੇ ਕਿ ਸ਼ਾਮ ਨੂੰ ਦੀਵਾਲੀ ਮਨਾ ਲਾਂਗੇ ਮੈਂ ਪਹਿਲਾਂ ਬੇਨਤੀ ਕੀਤੀ ਸੀ ਤਪੋ ਬਣ ਦੀ ਦੀਵਾਲੀ ਹੈ ਬੜੀ ਹੀ ਨਿਰਾਲੀ ਕਹਿਣ ਨੂੰ ਸ਼ਾਮ ਦੇ ਟਾਈਮ ਪਤਾ ਨਹੀਂ ਕਿਹੋ ਕਿਹੋ ਜਿਹੀਆਂ ਰੂਹਾਂ ਦੀਆਂ ਆਪਣੀਆਂ ਅੰਦਲੀਆਂ ਹੂਕ ਆਉਂਦੀ ਹੈ ਉਹਨਾਂ ਦੀ ਪੁਕਾਰ ਆਉਂਦੀ ਹੈ ਕਿ ਸਾਡਾ ਵੀ ਕੋਈ ਬਾਲੀ ਵਾਰਸ ਆ ਜਾਵੇ ਅਸੀਂ ਵੀ ਕਿਸੇ ਨਾਲ ਦੀਵਾਲੀ ਸਾਂਝੀ ਕਰ ਲਈਏ ਦੀਵਾਲੀ ਅਸੀਂ ਵੀ ਖੁਸ਼ੀ ਮਨਾ ਲਈਏ ਸਾਡੇ ਨਾਲ ਸਾਡੇ ਕੋਲ ਵੀ ਕੋਈ ਆ ਜਾਵੇ ਅੱਜ ਉਹੀ ਬਖਸ਼ਿਸ਼ਾਂ ਹੋਈਆਂ ਹਜ਼ੂਰ ਬਾਬਾ ਜੀ ਤਪੋਵਣ ਦੇ ਵਿੱਚੋਂ ਜਥੇ ਦੇ ਸਿੰਘਾਂ ਦੇ ਸਮੇਤ ਤਰ੍ਹਾਂ ਤਰ੍ਹਾਂ ਦੇ ਮਿਸ਼ਟਾਨ ਨਮਕੀਨ ਪਦਾਰਥ ਲੈ ਕੇ ਕਿੱਥੇ ਪਹੁੰਚ ਗਏ ਝੁੱਗੀਆਂ ਝੌਂਪੜੀਆਂ ਵਾਲਿਆਂ ਕੋਲ ਪਹੁੰਚ ਗਏ ਜਦੋਂ ਬਾਬਾ ਜੀ ਝੁੱਗੀਆਂ ਝੌਂਪੜੀਆਂ ਵਾਲਿਆਂ ਕੋਲ ਪਹੁੰਚਦੇ ਨੇ ਉਹ ਮਾਸੂਮ ਬੱਚੇ ਬੱਚੀਆਂ ਗਰੀਬ ਉਹ ਖੁਸ਼ੀ ਦੇ ਵਿੱਚ ਨੱਚ ਉੱਠੇ ਝੂਮ ਉੱਠੇ ਆਹਾ ਵੀ ਸਾਡੇ ਨਾਲ ਵੀ ਕੋਈ ਦੀਵਾਲੀ ਮਨਾਉਣ ਆ ਗਏ ਅੱਖਾਂ ਅੱਡੀਆਂ ਰਹਿ ਗਈਆਂ ਚੁੰਦੇ ਆ ਗਈਆਂ ਉਹ ਮੈਲੀ ਕਚੈਲੀ ਕਿਰਿਆ ਵਾਲੇ ਬੱਚੇ ਬੱਚੀਆਂ ਨਾਲ ਬਾਬਾ ਜੀ ਦੇ ਲਿਪਟ ਗਏ ਕਿੰਨਾ ਉਹਨਾਂ ਨੂੰ ਪਿਆਰ ਦਿੱਤਾ ਸਨੇਹ ਕੀਤਾ ਸਾਡੇ ਆਪਣੇ ਇਹ ਤਪ ਬਣ ਦੀ ਦੀਵਾਲੀ ਬੜੀ ਹੈ ਨਿਰਾਲੀ ਉਹ ਬਖਸ਼ਿਸ਼ਾਂ ਕਰਦੇ ਨੇ ਕੁਸ਼ਟ ਆਸ਼ਰਮ ਦੇ ਵਿੱਚ ਜਾ ਕੇ ਜਿਨ੍ਹਾਂ ਨੂੰ ਤਰ੍ਹਾਂ ਤਰ੍ਹਾਂ ਦੇ ਰੋਗ ਲੱਗੇ ਹੁੰਦੇ ਨੇ ਉਹਨਾਂ ਦੇ ਵੀ ਜਦੋਂ ਭਾਗ ਜਗਦੇ ਨੇ ਦ੍ਰਿਸ਼ਟੀ ਪੈਂਦੀ ਹੈ ਜਦੋਂ ਜਾ ਕੇ ਝੁੱਗੀਆਂ ਦੇ ਵਿੱਚ ਕੁਸ਼ਟ ਆਸ਼ਰਮਾਂ ਦੇ ਵਿੱਚ ਚਰਨ ਟਿਕਾਏ ਉਹ ਸਾਥੋਂ ਚਾਓ ਚੁੱਕਿਆਂ ਦੇ
ساڈے آگے